ਬੱਲੇ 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 ਭਾਗ ਲੱਗੇ ਰਹਿਣ, ਆਖੇ ਤਨ ਸਾਗ ਲੱਗੇ ਰਹਿਣ, ਬਾਜੇ ਨੂੰ ਰਾਗ ਲੱਗੇ ਰਹਿਣ, ਤਨ ਜਾਗ ਲੱਗੇ ਰਹਿਣ, ਰਿੜਕ ਭਵੇਂ ਕੋਈ ਹੋਰ ਹੀ ਜਾਵੇ, ਨਾ ਮਾਰ ਪੰਡਾ, ਆਹੋ ਇੱਥੇ ਨਾ ਮਾਰਿਆ ਕਰ, ਇੱਥੇ ਕੀ ਆ, ਇੱਥੇ ਤੁਹਾਡੀ ਭੂਆ ਨੇ ਸਿਲਾਈ ਸੈਂਟਰ ਖੋਲਣਾ, ਫੇਰ ਮਾਰੀ ਜਾਂਦਾ, ਨਾ ਮਾਰ, ਆਹੋ ਇੱਥੇ ਪਾਸ ਵਾਲੀ ਫਿੰਸੀ ਹੋਈ ਆ, ਨਾ ਮਾਰਿਆ ਕਰ, ਲੈ ਪੰਡਾ ਆਪਦੇ ਜੰਮਣ ਜੁੰਮਣ ਬਾਰੇ ਦੱਸ ਕੋਈ ਜਜਮਾਨਾਂ ਨੂੰ, ਆ ਸਾਡੇ ਜੰਮਣ ਦੀ ਗੱਲ ਸੁਣ, ਅੱਛਾ ਸੁਣਾ ਫਿਰ, ਸਾਡੇ ਜੰਮਣ ਦੀ ਸੁਣ ਲੈ, ਸੁਣਾ, ਤੁਹਾਡਾ ਖਾਨਦਾਨ ਬੜਾ ਉੱਚਾ, ਨਾ ਤੁਹਾਡਾ ਖਾਨਦਾਨ ਖੰਬੇ ਤੇ ਰਹਿੰਦਾ, ਹਾਏ ਸੁਣਾ ਫਿਰ ਜੰਮਣ ਜੁੰਮਣ ਦੀ ਗੱਲ, ਸਾਡੇ ਜੰਮਣ ਦੀ ਸੁਣ ਲੈ, ਸੁਣਾ ਫਿਰ, ਮੈਂ ਜੰਮਿਆ, ਅੱਛਾ ਪਿੰਡ ਚ ਕਰਫਿਊ ਲੱਗਾ, ਕਰਫਿਊ ਲੱਗਾ, ਕਰਫਿਊ ਲੱਗਾ, ਅੱਛਾ ਡਾਕੂ ਆ ਗਏ ਸਾਡੇ, ਡਾਕੂ ਆ ਗਏ, ਡਾਕੂ ਆ ਗਏ, ਮੇਰੀ ਬੇਬੇ ਨੂੰ ਕਹਿੰਦੇ, ਅੱਛਾ ਬੇਬੇ ਦੱਸ ਸੋਣਾ ਕਿੱਥੇ ਆ, ਫਿਰ ਬੇਬੇ ਕਹਿੰਦੀ ਮੰਜੇ ਡੱਥੇ ਜਿੱਥੇ ਮਰਜ਼ੀ ਸੌਂ ਜਾਓ, ਦੁਰ ਫਿਟੇ ਨੂੰ, ਉਹ ਕਹਿੰਦੇ ਸੀ ਦੂਜਾ ਗੱਲ ਚ ਪਾਉਣ ਵਾਲਾ ਸੋਣਾ ਕਿੱਥੇ ਆ, ਸੋਣਾ ਕਿੱਥੇ ਆ, ਆਹੋ ਸੋਣਾ ਕਿੱਥੇ ਆ, ਮੈਨੂੰ ਨਹੀਂ ਸੀ ਪਤਾ, ਅੱਛਾ ਜੰਮਣ ਦੀ ਸੁਣ ਲੈ, ਨਾ ਫਿਰ ਡਾਕੂ ਕਹਿੰਦੇ ਬਾਈ ਕੱਢਦੇ ਜਿਹੜਾ ਕੁਛ ਹੈਗਾ ਤੇਰੇ, ਅੱਛਾ ਡਾਕੂ ਕਹਿੰਦੇ ਵੀ ਕੱਢਦੇ ਜਿਹੜਾ ਕੁਛ ਹੈਗਾ, ਪੁੱਤ ਮੇਰੇ ਕੋਲੇ ਹੈ ਨਹੀਂ ਕਹਿੰਦੀ, ਅੱਛਾ ਬੇਬੇ ਕਹਿੰਦੀ ਵੀ ਮੇਰੇ ਕੋਲ ਕੁਛ ਹੈ ਨਹੀਂ, ਕੱਢਦੇ ਤੇਰੇ ਗੋਲੀ ਮਾਰਾਂਗੇ, ਅੱਛਾ ਕਹਿੰਦੇ ਕੱਢਦੇ ਜਿਹੜਾ ਕੁਛ ਹੈਗਾ, ਫਿਰ ਕੀ ਕੱਢਿਆ ਬੇਬੇ ਨੇ, ਉਹਨੇ ਮੈਨੂੰ ਕੱਢਤਾ, ਦੁਰ ਫਿਟੇ ਨੂੰ, ਆਹੋ ਅਮਰਾਸੀਆਂ ਦੇ ਪੱਲੇ ਆਹ ਕੁਛ ਹੁੰਦਾ, ਬੱਲੇ ਬੱਲੇ ਬੇਬੇ ਮੁੰਡੇ ਦੇ ਪਿਓ ਦੀ ਨੇ ਜਿਹੜੇ ਵਸਦੇ ਰਹੋ, ਲੈ ਵੀ ਪੰਡਾ ਤੈਨੂੰ ਪਤਾ ਪਿੱਛੇ ਜਿਹਾ ਆਪਾਂ ਕੁੜੀ ਦਾ ਵਿਆਹ ਕੀਤਾ, ਆ ਜਿਹੜੀ ਕਾਜੇ ਕੱਢਦੀ ਆ, ਉਹ ਕਾਜੇ ਕੱਢਦੀ ਨਹੀਂ, ਕਾਜੇ ਪੜਦੀ ਆ, ਆਹੋ ਲੈ ਪੰਡਾ ਤੈਨੂੰ ਪਤਾ ਆਪਾਂ ਕੁੜੀ ਦਾ ਵਿਆਹ ਕੀਤਾ, ਆ ਵਿਆਹ ਕੀਤਾ, ਆਪਾਂ ਮੁੰਡੇ ਵਾਲੇ ਦਾ ਘਰ ਭਰਤਾ, ਘਰ ਭਰਤਾ, ਆਹੋ ਦਾਜ ਨਾਲ, ਮੈਂ ਕਹਿੰਦਾ ਦਾਜ ਤੂੰ ਹੀ ਕਹਦਾ ਆਪਾਂ ਮੁੰਡੇ ਵਾਲੇ ਦਾ ਘਰ ਭਰਤਾ, ਕਾਰ ਦੇਤੀ, ਨਾ ਕਾਰ ਕਾਹਨੂੰ ਆਪਾਂ ਮੁੰਡੇ ਵਾਲੇ ਦਾ ਘਰ ਭਰਤਾ, ਪੇਟੀਆਂ ਦੇਤੀਆਂ, ਪੇਟੀਆਂ ਪੂਟੀਆਂ ਕਾਹਨੂੰ ਆਪਾਂ ਬਸ ਘਰ ਭਰਤਾ, ਕਾਹਦੇ ਨਾਲ ਭਰਤਾ, ਉਲਟੀਆਂ ਕਰ ਕਰ ਦਾਰੂ ਬਾਣੀ ਪੀਲੀ ਸੀ, ਸੁੱਕੀ ਲੰਗਾ ਗਏ ਸੀ, ਆਹੋ ਦਿੱਤਾ ਵੀ ਕੁਛ, ਆਹੋ ਪੰਡਾ ਦਿੱਤੀ ਆਪਾਂ ਮਸ਼ੀਨ ਦਿੱਤੀ ਕੁੜੀ ਨੂੰ, ਹਾਂ ਮਸ਼ੀਨ ਦਿੱਤੀ, ਆਹੋ ਮਸ਼ੀਨ ਦਿੱਤੀ, ਵਾਸ਼ਿੰਗ ਮਸ਼ੀਨ, ਨਾ ਵਾਸ਼ਿੰਗ ਮਸ਼ੀਨ ਕਾਹਨੂੰ ਦਿੱਤੀ, ਹਾਂ ਸਿਲਾਈ ਮਸ਼ੀਨ, ਸਿਲਾਈ ਮਸ਼ੀਨ ਵੀ ਕਾਹਨੂੰ ਦਿੱਤੀ, ਨੋਟਾਂ ਵਾਲੀ ਮਸ਼ੀਨ ਦੇ, ਨੋਟਾਂ ਵਾਲੀ ਵੀ ਕਾਹਨੂੰ ਦਿੱਤੀ ਪੰਡਾ, ਮਸ਼ੀਨ ਦਿੱਤੀ, ਮਸ਼ੀਨ ਕਿਹੜੀ ਦਿੱਤੀ, ਬੋਤੇ ਮੁੰਨਣ ਵਾਲੀ, ਮੈਂ ਕਿਹਾ ਕੁੜੀ ਦਾ ਜੀ ਲੱਗਾ ਰੂ, ਤੇਲੀ ਫਿਰਦੀ ਰਹਿੰਦੀ ਆ, ਆਏ ਹਾਏ ਹਾਏ, ਲੈ ਪੰਡਾ ਤੈਨੂੰ ਅੱਜ ਕੁੜੀ ਦੇ ਘਰੇ ਜਾਊਂ ਆਉਂਦੀ ਦੇ, ਬੜੇ ਤਗੜੇ ਘੜੇ ਵਿਆਹੀ ਆ, ਆਹੋ ਉਹ ਤੈਨੂੰ ਖਾਣ ਪੀਣ ਨੂੰ ਪੁੱਛਣਗੇ, ਨਹੀਂ ਨਹੀਂ ਨਾ ਨਾ ਕਰੀ ਜਾਈ, ਐਵੇਂ ਮੂੰਹ ਨਾ ਅੱਡ ਜਾਈ, ਆਹੋ ਉਹ ਤੈਨੂੰ ਕਹਿਣ ਜੂਸ ਪੀਣਾ ਤੂੰ ਕਿ ਪੀ ਕੇ ਆਇਆ, ਉਹ ਤੈਨੂੰ ਕਹਿਣ ਚਾਹ ਪੀਣੀ ਤੂੰ ਕਿ ਪੀ ਕੇ ਆਇਆ, ਆਹੋ ਚੱਲ ਪ੍ਰੈਕਟਿਸ ਕਰ ਲਈਏ, ਕਰ ਲਈਏ, ਲੈ ਵੀ ਪੰਡਾ ਜੂਸ ਪੀਣਾ ਪੀ ਕੇ ਆਇਆ, ਪਾਣੀ ਪੀਣਾ ਪੀ ਕੇ ਆਇਆ, ਆਪਣੀ ਚਾਹ ਪੀਣੀ ਹੈ ਪੀ ਕੇ ਆਇਆ, ਮੂੰਹ ਤੇ ਪੀਣਾ ਪੀ ਕੇ ਆਇਆ, ਨਾ ਮਾਰ ਪੰਡਾ ਪਤਰਾ ਫੁੱਫੜ ਵੇਖਣ ਡਿਆ, ਉਹ ਨਾ ਮਾਰ, ਲੈ ਪੰਡਾ ਉਹਦੇ ਵਿਆਹ ਵੀ ਉਹਦੀ ਕੋਈ ਗੱਲ ਸੁਣਾ, ਵਿਆਹ ਦੀ ਵੇਲ ਵੇਲੇ ਦੂਜੀ ਬੁੜੀ ਉੱਠੀ, ਦੂਜੀ ਬੁੜੀ ਉੱਠੀ, ਸਾਰੇ ਉੱਠ ਕੇ ਤੁਰ ਗਏ, ਬੁੜੀਆਂ ਉੱਠ ਕੇ ਤੁਰ ਗਈਆਂ, ਲੈ ਫਿਰ ਤੇ ਮੇਰੇ ਘਰ ਵਾਲੀ ਰਹਿ ਗਏ, ਅੱਛਾ ਲਾਵਾਂ ਤੇ ਬੈਠੇ ਸੀ, ਬੈਠੇ ਸੀ, ਅੱਛਾ ਤੇ ਮੈਂ ਵੇਖਾਂ ਵੀ ਕੀ ਗੱਲ ਬਣ ਗਈ, ਅੱਛਾ ਤੇ ਮੇਰੇ ਘਰ ਵਾਲੀ ਉੱਠ ਕੇ ਜਾਣ ਲੱਗੀ, ਅੱਛਾ ਮੈਂ ਕਿਹਾ ਕਿੱਧਰ ਚੱਲੀ ਆ, ਹਾਂ ਕਹਿੰਦੀ ਟੂਟੀ ਆ ਗਈ, ਪਾਣੀ ਭਰ ਲਈਏ, ਲਾਵਾਂ ਫੇਰ ਲੈ ਲਾਂਗੇ, ਉਧਰ ਵੇਖ ਪੰਡਾ ਉਹ ਵੇਲ ਕੱਢਣ ਦੇ ਨੇ ਜੇਬ ਚ ਹੱਥ ਪਾਇਆ, ਉਹ ਫਰਕ ਕਰਦਾ, ਅੱਛਾ ਨਹੀਂ ਵੇਲ ਨਹੀਂ ਹੈ, ਬੰਦੂਕ ਵਾਲੇ ਵੀ ਲਿਆਂਦੇ ਭਰਾਵਾ ਮੂੰਹ ਪਾਸੇ ਨੂੰ, ਖਾਲੀ ਵੀ ਚੱਲ ਜਾਂਦੀ ਕਈ ਵਾਰੀ, ਲੈ ਪੰਡਾ ਹੋਰ ਕੋਈ ਗੱਲਬਾਤ ਸੁਣਾ, ਹਾਂ ਮੇਰੀ ਸੁਣ ਲਾ, ਸੁਣਾ ਫਿਰ, ਜੱਗਰ ਕੇ ਲੱਗ ਗਈ ਅੱਗ, ਅੱਛਾ ਅੱਗ ਲੱਗ ਗਈ ਜੱਗਰ ਕੇ, ਅੱਛਾ ਉਹਨਾਂ ਦਾ ਬੁੜਾ ਧੋਤੀ ਭੜਕਾਉਂਦਾ ਚੜ ਗਿਆ ਕੋਠੇ ਤੇ, ਕੋਠੇ ਤੇ, ਕੋਠੇ ਤੇ, ਅੱਛਾ ਫਿਰ ਪਿੰਡ ਵਾਲੇ ਕਹਿੰਦੇ ਕਿਵੇਂ ਲਾਈਏ, ਕਿਵੇਂ ਲਾਈਏ, ਠੀਕ ਆ, ਟੂਪਾਂ ਦਾ ਜਾਲ ਬਣਾ ਲਓ, ਅੱਛਾ ਸਾਈਕਲ ਵਾਲੀ, ਸਾਈਕਲ ਵਾਲੀ ਟੂਪਾਂ, ਅੱਛਾ ਅੱਛਾ ਅੱਛਾ, ਜਾਲ ਬਣਾ ਲਾਂਗੇ, ਜਾਲ ਤੇ ਆਪਾਂ ਲਾਾਂਗੇ, ਲਾ ਲਾਂਗੇ, ਐਂ ਕੀਤਾ, ਅੱਛਾ ਜਾਲ ਬਣਾ ਲਿਆ, ਜਾਲ ਬਣਾ ਲਿਆ, ਕਹਿੰਦੇ ਮਾਰ ਛਾਲ, ਮਾਰ ਛਾਲ, ਬੁੜੇ ਨੇ ਮਾਰੀ ਛਾਲ, ਅੱਛਾ ਟੂਪਾਂ ਨੇ ਦਿੱਤਾ ਜੈਪ, ਜੈਪ, ਬੁੜਾ ਫੇਰ ਕੋਠੇ ਤੇ, ਪਰ ਫੇਰ ਫੇਰ ਕੋਈ ਹੋਰ ਸਕੀਮ ਨਹੀਂ ਲਾਈ, ਉਹ ਕਹਿੰਦੇ ਟੂਪਾਂ ਤੇ ਲਾ ਲਓ ਸਲੋਸਨ, ਸਲੋਸਨ ਪੈਂਚਰਾਂ ਵਾਲਾ, ਅੱਛਾ ਜਿਹਦੇ ਵਿੱਚ ਚੁੰਬੜ ਜੂ, ਪੈਂਚਰਾਂ ਵਾਲਾ, ਅੱਛਾ ਅੱਛਾ ਅੱਛਾ, ਵੀ ਬੁੜਾ ਮਾਰੂਗਾ ਛਾਲ, ਛਾਲ, ਬੁੜਾ ਚੁੰਬੜ ਜੂ, ਚੁੰਬੜ ਲਾ ਲਾਂਗੇ, ਲਾ ਲਾਂਗੇ, ਬੁੜੇ ਨੂੰ ਕਹਿੰਦੇ ਮਾਰ ਛਾਲ, ਅੱਛਾ ਬੁੜੇ ਦੀ ਧੋਤੀ ਚੁੰਬੜ ਗਈ ਟੂਪਾਂ ਵਾਲਾ, ਅੱਛਾ ਬੁੜਾ ਨੰਗ ਤਰੰਗਾ ਫੇਰ ਦੋ, ਦੁਰ ਫਿਟੇ ਨੂੰ, ਕਾਲੇ ਦੇ ਕੱਛਾ ਵੀ ਨਹੀਂ ਪਾਇਆ, ਬੱਲੇ ਬੱਲੇ, ਐ ਤੇਰੀ ਕੈਸੀਆਂ ਗੱਲਾਂ ਕਰਦਾ, ਤੈਨੂੰ ਪਤਾ ਪੰਡਾ ਪਿੱਛੇ ਮੇਰੇ ਜਿਹੜਾ ਤਾਇਆ ਜਾਗਰ, ਜਾਗਰ, ਉਹਨਾਂ ਨੇ ਲੈ ਲਿਆ ਕਿਤੇ ਸਕੂਟਰ, ਸਕੂਟਰ, ਸਕੂਟਰ ਲੈ ਲਿਆ ਤੇ ਤਿੰਨੋਂ ਜਣੇ ਚੜ ਕੇ ਤੈਨੂੰ ਜਾਣ ਦੇ ਸਕੂਟਰ ਤੇ, ਤੈਨੂੰ ਪਤਾ ਤਿੰਨ ਜਣੇ ਦਾ ਬਣਦਾ ਚੜਾ, ਬਣਦਾ ਬਣਦਾ, ਚੌਕ 'ਚ ਖੜਾ ਪੁਲਿਸ ਵਾਲਾ, ਪੁਲਿਸ ਵਾਲਾ ਕਹਿੰਦਾ ਰੋਕੋ ਰੋਕੋ ਰੋਕੋ, ਉਹਨਾਂ ਦੇ ਕੋਲ ਜਾ ਕੇ ਪਤਾ ਕੀ ਕਹਿੰਦਾ, ਕੀ ਕਹਿੰਦਾ, ਭਰਾਵਾ ਅੱਗੇ ਤਿੰਨ ਜਣੇ ਬੈਠੇ, ਚੌਥਾ ਕਿੱਥੇ ਦਸਤ ਲੱਗ ਗਏ, ਹਮਕੋ ਤੇਰੀ ਯਾਦ ਮੈਂ ਦਸਤ ਲੱਗ ਗਏ, ਹਮਕੋ ਤੇਰੀ ਯਾਦ ਮੈਂ ਦਸਤ ਲੱਗ ਗਏ, ਹਮਕੋ ਤੇਰੀ ਯਾਦ ਮੈਂ ਦਸਤ ਲੱਗ ਗਏ, ਵੀ ਤੂੰ ਆਸੂ ਹੈ ਕੰਬਖਤ ਰਾਸਤਾ ਭਟਕ ਗਏ, ਦਰ ਫਿੱਟੇ ਨੂੰ ਚੱਜ ਦੀ ਗੱਲ ਨਾ ਕਰੀ, ਨਾ ਮਾਰ ਪੰਡਾ, ਮੈਂ ਵੀ ਬੋਲ, ਲੈ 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 ਪੰਡਾ, ਕੀ ਗੱਲ ਤੁਸੀਂ ਐ ਬੈਠੇ ਹੋ, ਬਾਹਰ ਮੇਰਾ ਵੀਰ ਮੈਨੂੰ ਲੈਣ ਆਇਆ, ਪਤਾ ਮੈਨੂੰ ਇਹੋ ਜਿਹਾ ਮੂੰਹ ਕਿਉਂ ਬਣਾਇਆ, ਨਾ ਮੂੰਹ ਨਾ ਬਣਾਵਾਂ ਤਾਂ ਹੋਰ ਕੀ ਕਰਾਂ, ਤੂੰ ਜਾਣਾ ਨੱਚਾਂ ਭੰਗੜੇ ਪਾਵਾਂ,
ਕਿੰਨੇ ਦਿਨ ਤਾਂ ਜਾਣਾ ਨਾਲੇ ਥੋੜੇ ਦਿਨਾਂ ਦੀ ਤਾਂ ਗੱਲ ਹੈ ਥੋੜੇ ਦਿਨਾਂ ਦੀ ਤਾਂ ਗੱਲ ਹੈ ਮੇਰਾ ਜੀ ਕਿਵੇਂ ਲੱਗੂ ਤੁਸੀਂ ਨਾਰਾਜ਼ ਨਾ ਹੋਵੋ ਮੈਂ ਬਾਪੂ ਜੀ ਨੂੰ ਕਹਿ ਦੇਣੀ ਆ ਕਿ ਤੁਹਾਨੂੰ ਵੀ ਨਾਲ ਭੇਜ ਦੇ ਓਏ ਨਾ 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 ਦੇਖੀ ਕਿਤੇ ਸਾਡੇ ਵਾਲੇ ਫੌਜਦਾਰ ਨੂੰ ਨਾ ਕਹਿ ਦੀ ਉਹ ਤਾਂ ਕੱਟ ਕੇ ਬੰਦੂਕ ਖੋਜੂ ਮੇਰੇ ਦਾਲੇ ਆਖੇ ਆ ਜਾ ਪੁੱਤ ਕਰਾਵਾਂ ਤੈਨੂੰ ਪਰੇਡ ਕੰਮ ਕਾਰ ਕਰਨਾ ਨੀ ਤੇ ਸੈਰਾ ਕਰਨ ਨੂੰ ਸ਼ੇਰ ਤੂੰ ਸੱਚੀ ਜਾਣਾ ਮੇਰਾ ਜਮੀ ਜੀ ਨਹੀਂ ਲੱਗਣਾ ਸੱਚੀ ਬਾਪੂ ਜੀ ਨੂੰ ਮੁੱਝ ਕੇ ਦੱਸੋ ਓਏ ਨਾ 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 ਓਏ ਤੂੰ ਉਹ ਆਪ ਹੀ ਲਾਲੀ ਛੇਤੀ ਕਰ ਲਈ ਅੱਛਾ ਕਾਕਾ ਪਰ ਖੇਤੀ ਆਪ ਹੀ ਕਰਦੇ ਹੋ ਹਾਂਜੀ ਮਾਸਟਰ ਜੀ ਅੱਧੀ ਕਾਪ ਕਰੀ ਦੀ ਹੈ ਬਾਕੀ ਠੇਕੇ ਦੇ ਦਿੰਦੇ ਆਹੋ ਬਈ ਅੱਜ ਕੱਲ੍ਹ ਦੇ ਮੁੰਡੇ ਕਾਹਨੂੰ ਖੇਤੀ ਕਰਦੇ ਆ ਹੋਰ ਆਪਣਾ ਲਾਲੀ ਕਿਹੜਾ ਕਰਦਾ ਇਹ ਵੀ ਤਾਂ ਆਪਣੇ ਵੱਡੇ ਬਾਈ ਦੀ ਤਰ੍ਹਾਂ ਸਾਰਾ ਦਿਨ ਵਿਹਲਾ ਬੈਠਾ ਬਾਹਰ ਜਾਂਦੇ ਸਕੀਮਾਂ ਹੀ ਕੱਢਦਾ ਰਹਿੰਦਾ ਹੈ ਚੰਗਾ ਭਾਈ ਜੇ ਜਾਣਾ ਹੀ ਹੈ ਤਾਂ ਛੇਤੀ ਕਰੋ ਟਾਈਮ ਨਾਲ ਜਾਓ ਅੱਗੇ ਬੱਦਲ ਚੜਿਆ ਹੋਣਾ ਹੈ ਅੱਛਾ ਬਾਪੂ ਜੀ ਅੱਛਾ ਭਾਈ ਖੁਸ਼ ਰਹੋ ਚੰਗਾ ਬੀ ਜੀ ਛੇਤੀ ਆ ਜੀ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਣਾ ਪ੍ਰੀਤ ਜਲਦੀ ਜਲਦੀ ਆ ਜੀ ਮੇਰੇ ਦਿਓਰ ਦਾ ਤੇਰੇ ਬਿਨਾਂ ਬਿਲਕੁਲ ਜੀ ਨਹੀਂ ਲੱਗਣਾ ਕਿਉਂ ਲਾਲੀ ਦੱਸ ਦੇ ਇਹਨੂੰ ਜੀ ਲੱਗ ਜੂ ਕਿ ਨਹੀਂ ਚਲੋ ਕਵੇਲਾ ਨਾ ਕਰੋ ਫਟਾਫਟ ਗੱਡੀ 'ਚ ਬੈਠੋ